सिखा दी गुरु साहिबान साडा इतिहास आ साडियां परंपरावां हन सारी चीज लई एक बहुत डीप रूटेड हेट्रिड उन्हां दे मन दे विच ठीक है जी तो ओह हेट्रिड दी इह प्रोजेक्शन सीगी ठीक है वी उन्हां नूं बाहर कढ के तो इह साडे वी जिहड़े बड़े वड्डे वड्डे विद्वान होए भाई कान सिंह ते इसे तरीके नाल ज्ञानी दित सिंह प्रोफेसर गुरमुख सिंह ते भाई वीर सिंह भाई जोत सिंह इन्हां ने बड़ा काम कीता ठीक है उस दे चीज दे खिलाफ सिक्खी दी रील प्रोजेक्शन भी साडा जिहड़ा धर्म आ ओह इंडिपेंडेंट सॉवरन रिलीजन आ इस दा किसी दूसरे धर्म दे नाल कोई लेना देना नहीं असीं सारी दुनिया दे लोकां दा सत्कार करदे आ लोकां दे धर्मां दा सत्कार करदे आ पर असीं अपना इंडिपेंडेंट साडा धर्म है और साडी धर्म दी परंपरा और साडी धर्म दा जिहड़ा ऑब्जेक्टिव ही इही आ कि मानवता नूं अपने कलावे विच लैणा सभे सांझी वारसदा है सांझी वारसदा है अच्छा जी गुरु तेग बहादुर दी शहादत भी इसे चीज़ ते है ना फ्रीडम ऑफ एक्सप्रेशन ऑफ रिलीजन औरंगजेब नूं इह गल कहणी कि कोई भी जिहड़ी धर्म है उसदे जिहड़े अनुयायी आ ओह अपने धर्म दीआं परंपरावां दे मुताबक अपना धर्म मनन दी उन्हां दा जन्म अधिकार है इस दे विच जिहड़ी स्टेट आ इंटरफेयर नहीं कर सकदी तक्के तक्कोशाही नहीं चल सकदी इंटरफेयर नहीं कर सकदी मर्जी नाल कोई मर्जी नाल जो मर्जी करे हां जी अपना धर्म परिवर्तन भी कर ले ठीक है पर किसी नूं स्टेट फोर्सिबली नहीं कन्वर्ट करा सकदी ठीक है जी देखो जी बड़ी कमाल दी गल आ जिहड़ी कि सिख दुनिया नूं दस नहीं सके 60 साल सिखां ने राज कीता मिसलां दा राज महाराजा रणजीत सिंह दा राज ਉਹ ਮਿਸਲਾਂ ਜਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਨਹੀਂ ਸੀ ਉਹ ਸਿੱਖ ਰਾਜ ਸੀ ਉਸ ਸਿੱਖ ਰਾਜ ਦੇ ਵਿੱਚ ਇੱਕ ਬੰਦੇ ਨੂੰ ਵੀ ਮਜਬੂਰ ਨਹੀਂ ਕੀਤਾ ਗਿਆ ਵੀ ਤੂੰ ਆਪਣਾ ਧਰਮ ਬਦਲ ਕਿਸੇ ਦੇ ਧਰਮ ਗ੍ਰੰਥ ਦੀ ਕੋਈ ਤੋਹੀਨ ਨਹੀਂ ਕੀਤੀ ਗਈ ਸੋ ਮਚ ਸੋ ਇੱਕ ਆਦਮੀ ਕੁਰਾਨ ਲਿਖ ਕੇ ਆਪਣੇ ਸਿਰ ਦੇ ਉੱਤੇ ਲਿਜਾ ਰਿਹਾ ਸੀ ਮਹਾਰਾਜਾ ਰਣਜੀਤ ਸਿੰਘ ਨੇ ਉਸਨੂੰ ਦੇਖ ਲਿਆ ਉਸਨੂੰ ਪੁੱਛਿਆ ਵੀ ਤੂੰ ਕਿੱਥੇ ਲੈ ਜਾ ਰਿਹਾ ਉਹ ਕਹਿੰਦਾ ਜੀ ਮੈਂ ਹੈਦਰਾਬਾਦ ਨਿਜ਼ਾਮ ਦੇ ਕੋਲ ਲਿਜਾ ਰਿਹਾ ਕਿਉਂਕਿ ਇਹਦਾ ਮੁੱਲ ਸਿਰਫ ਉਹੀ ਦੇ ਸਕਦਾ ਤੇ ਉਹਨੇ ਕਿਹਾ ਵੀ ਕਿੰਨੇ ਚ ਤੂੰ ਦੇਗਾ ਉਹਨੂੰ ਕਿੰਨੇ ਪੈਸੇ ਲਏਗਾ ਉਹਨੇ ਕਿਹਾ ਵੀ ਮੈਂ 50,000 ਲਊ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਉਹਨੂੰ 1,00,000 ਰੁਪਇਆ ਦਿੱਤਾ ਅੱਛਾ ਜੀ ਔਰ 1,00,000 ਰੁਪਇਆ ਦੇ ਕੇ ਉਸਨੂੰ ਆਪਣੇ ਸਿਰ ਦੇ ਉੱਤੇ ਰੱਖ ਕੇ ਮਸਜਿਦ ਦੇ ਵਿੱਚ ਬਿਰਾਜਮਾਨ ਕਰ ਦਿੱਤਾ ਠੀਕ ਹੈ ਉਹਦਾ ਸਤਿਕਾਰ ਸਤਿਕਾਰ ਕੀਤਾ ਮਤਲਬ ਕਿਸੇ ਦੂਸਰੇ ਧਰਮ ਗ੍ਰੰਥ ਕੋਈ ਮਸਜਿਦ ਨੂੰ ਨਹੀਂ ਤੋੜਿਆ ਗਿਆ ਕੋਈ ਮਸਜਿਦ ਦੀ ਤੋਹੀਨ ਨਹੀਂ ਕੀਤੀ ਗਈ ਕਿਸੇ ਮੰਦਰ ਦੀ ਤੋਹੀਨ ਨਹੀਂ ਬਲਕਿ ਮੰਦਰਾਂ ਨੂੰ ਬਹੁਤ ਵੱਡੀ ਵੱਡੀਆਂ ਗ੍ਰਾਂਟਾਂ ਦਿੱਤੀਆਂ ਗਈਆਂ ਮਸਜਿਦਾਂ ਨੂੰ ਗ੍ਰਾਂਟਾਂ ਦਿੱਤੀਆਂ ਗਈਆਂ ਉਹ ਜਿਹੜਾ ਰਾਜ ਸੀ ਉਹ ਰਣਜੀਤ ਸਿੰਘ ਦਾ ਨਹੀਂ ਸੀ ਜੇ ਰਣਜੀਤ ਸਿੰਘ ਦਾ ਹੁੰਦਾ ਹੋ ਸਕਦਾ ਕੋਈ ਜੋਰਾ ਜਬਰੀ ਕਰਦੇ ਹੋ ਸਕਦਾ ਦੂਜੇ ਧਰਮਾਂ ਨੂੰ ਮਜਬੂਰ ਕਰਕੇ ਆਪਣੇ ਧਰਮ ਚ ਤਬਦੀਲ ਕਰਦੇ ਇੱਕ ਵੀ ਐਸੀ ਐਗਜ਼ਾਮਪਲ ਨਹੀਂ ਜਿਸ ਦੇ ਵਿੱਚ ਇਹ ਤੁਸੀਂ ਕਹਿ ਸਕੋ ਵੀ ਕਿਸੇ ਇੱਕ ਬੰਦੇ ਨੂੰ ਮਜਬੂਰ ਕਰਕੇ ਉਹਦੇ ਧਰਮ ਤੋਂ ਦੂਸਰੇ ਸਿੱਖ ਧਰਮ ਚ ਪਰਿਵਰਤਨ ਕਰਨ ਲਈ ਕਿਹਾ ਗਿਆ ਹੋਵੇ ਅੱਛਾ ਜੀ ਦੇਖੋ ਕਮਾਲ ਦੀ ਗੱਲ ਆ ਡਿਸਕਵਰੀ ਆਫ ਇੰਡੀਆ ਪੰਡਿਤ ਜਵਾਹਰ ਲਾਲ ਨਹਿਰੂ ਦੀ ਬਹੁਤ ਮਸ਼ਹੂਰ ਕਿਤਾਬ ਆ ਉਹ ਸਾਰੀ ਕਿਤਾਬ ਹਿੰਦੁਸਤਾਨ ਦੇ ਇਤਿਹਾਸ ਨੂੰ ਡੀਲ ਕਰਦੀ ਹੈ ਠੀਕ ਹੈ ਉਸ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਜੋ ਤਾਰੀਫ ਕੀਤੀ ਗਈ ਹੈ ਉਸਨੇ ਉਹ ਕਮਾਲ ਦੀ ਗੱਲ ਅੱਛਾ ਜੀ ਉਸਨੇ ਕਿਹਾ ਹਿੰਦੁਸਤਾਨ ਚ ਨਹੀਂ ਭਾਰਤ ਚ ਨਹੀਂ ਸਾਰੀ ਦੁਨੀਆਂ ਚ ਇਸ ਕਿਸਮ ਦਾ ਰਾਜ ਨਹੀਂ ਹੋਇਆ ਜਿਸ ਕਿਸਮ ਦਾ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ ਸੋ ਮਚ ਸੋ ਸੰਧੂ ਸਾਹਿਬ 3 ਵਾਰੀ ਉਸ ਦੇ ਉੱਤੇ ਪਰਸਨਲੀ ਅਟੈਕ ਹੋਇਆ ਉਸਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਕਤਲ ਕਰਨ ਦੀ ਕੋਸ਼ਿਸ਼ ਮਹਾਰਾਜਾ ਰਣਜੀਤ ਸਿੰਘ ਨੇ ਅੱਛਾ ਜੀ ਉਹ 3 ਕਾਤਲ ਪਕੜੇ ਗਏ ਲੇਕਿਨ ਮਹਾਰਾਜਾ ਰਣਜੀਤ ਸਿੰਘ ਦਾ ਇਤਨਾ ਬੜਪਨ ਸੀ ਕਿ ਉਹਨੇ ਉਹਨਾਂ ਨੂੰ ਮਾਫ਼ ਕਰਤਾ ਠੀਕ ਹੈ ਜੀ ਇਹ ਗੱਲ ਅੱਜ ਵੀ ਨਹੀਂ ਹੋ ਸਕਦੀ ਉਹਨਾਂ ਨੂੰ ਵੀ ਕੋਈ ਸਜ਼ਾਵਾਂ ਨਹੀਂ ਦਿੱਤੀ ਨਾ ਸਜ਼ਾਵਾਂ ਨਹੀਂ ਸਜ਼ਾਏ ਮੌਤ ਹੀ ਨਹੀਂ ਸੀ ਜਦਕਿ ਜਵਾਹਰ ਲਾਲ ਨਹਿਰੂ ਆਪਣੀ ਕਿਤਾਬ 'ਚ ਲਿਖਦਾ ਵੀ ਗ੍ਰੇਟ ਬ੍ਰਿਟੇਨ ਦੇ ਵਿੱਚ ਜਿਹੜਾ ਕਿ ਆਪਣੇ ਆਪ ਨੂੰ ਬੜਾ ਐਡਵਾਂਸਡ ਡੈਮੋਕ੍ਰੇਸੀ ਕਹਿੰਦਾ ਬੜਾ ਵਧੀਆ ਮੁਲਕ ਕਹਿੰਦਾ ਰੂਲ ਆਫ ਲਾਅ ਦੀ ਗੱਲ ਕਰਦੇ ਆ ਉਸ ਮੁਲਕ ਦੇ ਵਿੱਚ ਛੋਟੀ ਛੋਟੀ ਚੋਰੀ ਕਰਨ ਵਾਲਿਆਂ ਦੇ ਕਿਸੇ ਦਾ ਨੱਕ ਕੱਟ ਦਿੱਤਾ ਜਾਂਦਾ ਸੀ ਕਿਸੇ ਦੇ ਕੰਨ ਕੱਟ ਦਿੱਤੇ ਜਾਂਦੇ ਸੀ ਕਿਸੇ ਦੇ ਹੱਥ ਕੱਟ ਜਾਂਦੇ ਸੀ ਪਿਲਫਰਡਸ ਉਹਨੂੰ ਇੰਗਲਿਸ਼ ਦੇ ਵਿੱਚ ਲਿਆ ਛੋਟੀ ਚੋਰੀ ਕਰਨ ਵਾਲੇ ਅੱਛਾ ਆਪਾਂ ਉਸ ਪਾਸੇ ਆਈਏ ਜਿਹੜੇ ਜੈਨੋਸਾਈਡ ਜਿਹੜੇ ਸਾਡੇ ਪੁਰਾਣੇ ਸਮੇਂ ਵਿੱਚ ਹੋਏ ਆ